ਸੀਗਾ ਦੇਖੇ ਕਿੰਨੇ ਪਰਸੋਂ ਦਾ ਇੱਕ ਮੇਰੇ ਕੋਲ ਬਾਅਦ ਖਿੱਦੀ ਕੇ ਬਾਅਦ ਪੰਜ ਛੇ ਦਵਾਂ ਫਿਰ ਆਏ ਕਹਿੰਦੇ ਸਿੱਕਾ ਕਿੰਨੇ ਵੀ ਕਹਿਵਾਂ 500 ਦਾ ਉਹਨੇ ਮੈਨੂੰ ਕਿਹਾ ਵੀ ਇੱਕ ਸਿੱਕਾ ਸਹੀ ਹੁੰਦਾ ਬਾਕੀ ਸਾਰੇ ਗਲਤ ਹੀ ਹੁੰਦੇ ਆ ਤੂੰ ਨਾਲ ਵੀ ਜਿੱਥੇ ਲੰਬੇ ਅਸੀਂ ਮੁਰਲੀ ਲਏ ਵੀ ਲੰਬੇ ਆ ਤਾਂ ਤੂੰ ਆ ਕੇ ਦੇਖ ਲਾ ਸਿੱਕੇ ਦਿੱਤੇ ਉਹਨੇ ਫਿਰ ਚੈੱਕ ਕਰਾਇਆ ਤੁਸੀਂ ਕਿਤੇ ਚੈੱਕ ਕਰਾਇਆ ਪਿੱਤਲ ਆ ਗਏ ਇੱਕ ਸ਼ਾਤਰ ਠੱਗ ਜੋੜੇ ਨੇ ਇਸ ਬਜ਼ੁਰਗ ਨਾਲ ਸੋਨੇ ਦੇ ਸਿੱਕੇ ਸਸਤੇ ਭਾਅ ਤੇ ਵੇਚਣ ਦਾ ਝਾਂਸਾ ਦੇ ਕੇ 420,000 ਰੁਪਏ ਦੀ ਠੱਗੀ ਮਾਰ ਲਈ ਹੈ। ਠੱਗੀ ਦਾ ਸ਼ਿਕਾਰ ਹੋਏ ਇਸ ਬਜ਼ੁਰਗ ਨੇ ਪੁਲਿਸ ਨੂੰ ਆਪਣੀ ਸ਼ਿਕਾਇਤ ਦੇ ਕੇ ਮਦਦ ਦੀ ਗੁਹਾਰ ਲਗਾਈ ਹੈ। ਬਜ਼ੁਰਗ ਰਣਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਦਾਰਾਪੁਰ ਰੋਡ 'ਤੇ ਲੱਕੜ ਦਾ ਆਰ ਹੈ। ਇੱਕ ਮਹੀਨਾ ਪਹਿਲਾਂ ਉਸ ਕੋਲ ਇੱਕ ਵਿਅਕਤੀ ਅਤੇ ਇੱਕ ਔਰਤ ਆਪਣੇ ਆਪ ਨੂੰ ਨੇੜਲੇ ਦਾਣਾ ਮੰਡੀ ਦੇ ਵਸਨੀਕ ਦੱਸ ਕੇ ਆਉਣ ਲੱਗੇ ਅਤੇ ਉਹ ਕਈ ਦਿਨਾਂ ਤੋਂ ਉਸ ਕੋਲੋਂ ਲੱਕੜਾਂ ਖਰੀਦਣ ਲਈ ਆਉਂਦੇ ਰਹੇ। ਇਸ ਦੌਰਾਨ ਉਸਨੇ ਉਸਨੂੰ ਸੋਨੇ ਦਾ ਇੱਕ ਛੋਟਾ ਸਿੱਕਾ ਦਿਖਾਉਂਦੇ ਹੋਏ ਕਿਹਾ ਕਿ ਉਸ ਕੋਲ ਅਜਿਹੇ ਕਈ ਸਿੱਕੇ ਨੇ ਜਿਨ੍ਹਾਂ ਨੂੰ ਵੇਚਣਾ ਚਾਹੁੰਦਾ। ਬਜ਼ੁਰਗ ਉਹਨਾਂ ਦੀਆਂ ਗੱਲਾਂ ਵਿੱਚ ਉਲਝ ਜਾਂਦਾ। ਜਦੋਂ ਇਸ ਜੋੜੇ ਨੇ ਉਸਨੂੰ ਉਹੀ ਸਿੱਕਾ ਸਿਰਫ 500 ਰੁਪਏ ਵਿੱਚ ਖਰੀਦਣ ਦੀ ਪੇਸ਼ਕਸ਼ ਕੀਤੀ ਤਰਨਜੀਤ ਸਿੰਘ ਉਹਨਾਂ ਦੇ ਜਾਲ ਵਿੱਚ ਫਸ ਗਿਆ ਅਤੇ ਉਹਨਾਂ ਵੱਲੋਂ ਦੱਸੀ ਜਗ੍ਹਾ ਦੇ ਨੇੜੇ ਭੋਗਪੁਰ ਸ਼ੂਗਰ ਮਿੱਲ ਪਹੁੰਚ ਕੇ ਸਿੱਕੇ ਖਰੀਦਣ ਲਈ ਪਹੁੰਚ ਗਿਆ। ਉੱਥੇ ਮੌਜੂਦ ਜੋੜੇ ਨੇ ਉਸਨੂੰ ਕਰੀਬ 1 ਕਿਲੋ ਸਿੱਕੇ ਦਿੱਤੇ ਅਤੇ 420,000 ਰੁਪਏ ਲੈ ਕੇ ਬਾਕੀ ਰਕਮ ਵੇਚਣ ਤੋਂ ਬਾਅਦ ਦੇਣ ਲਈ ਕਿਹਾ। ਦੋਵੇਂ ਰਣਜੀਤ ਸਿੰਘ ਤੋਂ ਪੈਸੇ ਲੈ ਕੇ ਰਫੂ ਚੱਕਰ ਹੋ ਗਏ। ਰਣਜੀਤ ਸਿੰਘ ਨੇ ਦੱਸਿਆ ਕਿ ਠੱਗੀ ਮਾਰਨ ਵਾਲੇ ਨੇ ਆਪਣਾ ਨਾਂ ਮੋਹਨ ਦੱਸਿਆ ਸੀ। ਜਦੋਂ ਉਸਨੇ ਟਾਂਡਾ ਆ ਕੇ ਸੁਨਿਆਰੇ ਨੂੰ ਸਿੱਕੇ ਦਿਖਾਏ ਤਾਂ ਉਹ ਸਿੱਕੇ ਨਕਲੀ ਨਿਕਲੇ ਨੇ। ਧੋਖਾ ਹੋਣ ਮਗਰੋਂ ਜਦੋਂ ਉਸਨੇ ਧੋਖਾਧੜੀ ਕਰਨ ਵਾਲਿਆਂ ਨੂੰ ਫੋਨ ਲਗਾਇਆ ਤਾਂ ਉਹਨਾਂ ਦੇ ਫੋਨ ਬੰਦ ਨਿਕਲੇ, ਜਿਸ ਤੋਂ ਬਾਅਦ ਉਸਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਹੈ। ਪੁਲਿਸ ਹੁਣ ਇਸ ਦੀ ਜਾਂਚ ਕਰ ਰਹੀ ਹੈ। ਇਸ ਬੁਰੇ ਵਰਤਾਰੇ ਦਾ ਸ਼ਿਕਾਰ ਅਨੇਕਾਂ ਲੋਕ ਹੋ ਰਹੇ ਹਨ। ਠੱਗ ਸ਼ਾਤਰ ਦਿਮਾਗ ਨਾਲ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਅਤੇ ਜਾਲਸਾਜ਼ੀ ਵਿੱਚ ਫਸਾ ਕੇ ਅਨੇਕਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹੀ ਵਾਰਦਾਤ ਟਾਂਡਾ ਵਿੱਚ ਵੀ ਵਾਪਰੀ, ਜਿੱਥੇ ਇੱਕ ਜੋੜੇ ਨੇ ਇੱਕ ਬਜ਼ੁਰਗ ਨੂੰ ਆਪਣੇ ਜਾਲ ਵਿੱਚ ਫਸਾ ਕੇ ਸੋਨੇ ਦੇ ਸਿੱਕਿਆਂ ਨੂੰ ਸਸਤੇ ਭਾਅ ਵਿੱਚ ਵੇਚਣ ਦਾ ਲਾਲਚ ਦੇ ਕੇ 420,000 ਰੁਪਏ ਦੀ ਠੱਗੀ ਕੀਤੀ ਹੈ। ਬਜ਼ੁਰਗ ਰਣਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਕੋਲੋਂ ਹੀ ਪੁੱਛਦੇ ਹਾਂ ਕਿਵੇਂ ਵਾਕਿਆ ਇਹ ਸਾਰਾ ਵਾਪਰਿਆ। ਹਾਂਜੀ ਰਣਜੀਤ ਸਿੰਘ ਜੀ, ਤੁਹਾਡੇ ਨਾਲ ਕਿੱਦਾਂ ਇਹ ਸਾਰਾ ਵਾਕਿਆ ਵਾਕਿਆ? ਇੱਥੇ ਬਾਲਣ ਵਾਲੇ ਕੋਲ, ਬਾਲਣ ਵਾਸਤੇ। ਹਾਂਜੀ, ਉਹ ਮਹੀਨੇ ਕੁ ਤੋਂ ਆ ਰਿਹਾ ਹੈ ਜੀ, 10-12 ਦਿਨ ਹੋ ਗਏ ਮੈਨੂੰ ਸਿੱਕਾ ਦੇ ਗਏ। ਇੱਕ ਸਿੱਕਾ ਦੇ ਗਏ ਜੀ, ਕਿੰਨੇ ਪਰਸੋਂ ਦਾ ਇੱਕ ਮੇਰੇ ਕੋਲ ਬਾਅਦ ਖਿੱਦੀ ਕੇ ਬਾਅਦ 500 ਦਾ ਫਿਰ ਆਏ ਜੀ, ਕਿਹਨੇ ਸਿੱਕਾ ਕਿੰਨੇ ਵੀ ਕਹਿਵਾਂ 500 ਦਾ, ਕਿਹਨੇ ਬਾਕੀ ਸਾਰੇ 500 ਲੈ ਲਾ ਇਹ ਨਾਲ ਦੇ ਸਾਰੇ। ਤੁਸੀਂ ਕਿਸੇ ਕੋਲ ਚੈੱਕ ਕਰਵਾਇਆ ਸੀਗਾ? ਚੈੱਕ ਕਰਵਾਇਆ ਸੀ ਜੀ, ਉਹ ਕਹਿੰਦੇ ਸਹੀ ਆ ਜੀ। ਉਹਨੇ ਮੈਨੂੰ ਕਿਹਾ ਵੀ ਇੱਕ ਸਿੱਕਾ ਸਹੀ ਹੁੰਦਾ ਬਾਕੀ ਸਾਰੇ ਗਲਤ ਹੀ ਹੁੰਦੇ ਆ, ਤੂੰ ਨਾਲ ਵੀ। ਅਤੇ ਤੁਹਾਨੂੰ ਕਿਸ ਤਰ੍ਹਾਂ ਨਾਲ ਜਾਲ 'ਚ ਫਸਾਇਆ? ਮੈਨੂੰ ਕਹਿੰਦੇ ਭੋਗਪੁਰ ਲੰਬੇ ਆ ਕਿਤੇ ਜੀ, ਜਿੱਥੇ ਲੰਬੇ ਅਸੀਂ ਮੁਰਲੀ ਲਏ ਵੀ ਲੰਬੇ ਆ ਤਾਂ ਤੂੰ ਆ ਕੇ ਦੇਖ ਲਾ ਜੀ। ਤੁਸੀਂ ਕੱਲ੍ਹ ਉੱਥੇ ਗਏ? ਕੱਲ੍ਹ ਉੱਥੇ ਗਏ ਕੋਈ 1:20-25 ਦੇ, 1:30 ਗੱਲ ਕਿਤੇ ਪਹੁੰਚ ਗਿਆ ਉਹਨੂੰ ਕੋਲ। ਉਹਨੇ ਫਾਟਕ ਬੰਦ ਗਾ, ਕਹਿੰਦੇ ਤੂੰ ਫਾਟਕ ਗੱਡੀ 10 ਮਿੰਟ ਬੰਦ ਰਿਹਾ 20 ਮਿੰਟ, ਮੈਂ ਜੋ ਗਿਆ ਤਾਂ ਉੱਥੇ ਉਹ ਜਿਹੜਾ ਬਰਾ ਵਾਲਾ ਅੱਡਾ ਉੱਥੇ ਖੜ੍ਹੇ। ਕਿੰਨੇ ਪੈਸੇ ਦਿੱਤੇ ਤੁਸੀਂ? 4,20,000। ਠੀਕ ਹੈ, ਤੁਹਾਨੂੰ ਉਹਨੇ ਸਿੱਕੇ ਦਿੱਤੇ ਸਰ?
ਸਿੱਕੇ ਦਿੱਤੇ ਉਹਨੇ। ਫਿਰ ਉਹ ਚੈੱਕ ਕਰਾਏ ਤੁਸੀਂ ਕਿਤੇ? ਚੈੱਕ ਕਰਾਇਆ ਉਹਨੇ ਪਿੱਤਲ ਆ। ਤੁਸੀਂ ਕੀ ਹੁਣ ਮੰਗ ਕਰਦੇ ਹੋ? ਬੰਦੇ ਫੜ ਵਾਲੇ ਨੂੰ ਵੇਚ ਗਿਆ ਉਹ, ਜਿੱਥੇ ਜਿਹੜੇ ਠੇਕੇ ਤੋਂ ਕੰਮ ਕਰਦੇ ਉਹਨੂੰ ਪਤਾ ਹੁੰਦਾ ਸਾਰਾ ਧੋਪਰ ਆ। ਉਹਨਾਂ ਆਪਣੀ ਪਛਾਣ ਵੀ ਦੱਸੀ ਤੁਹਾਨੂੰ? ਕੋਈ ਪਛਾਣ ਤਾਂ ਮੈਂ ਤੀਵੀਆਂ ਦੋਨੇ ਪਛਾਣ ਸਕਦਾ ਹਾਂ ਆਪਣੇ ਦੇਖ ਕੇ।